वाहेगुरु जी का खालसा वाहेगुरु जी की फतेह जी। सो दोस्तों अज पहुंचे हाँ पिंड चणकोए दे विच, अपना थाना बलाचौर लगता जी, जिला नवांशहर। सो ये बजुर्ग माता है बेचारी, माता की उम्र 50 साल तो प्लस आ, ते नाल इन्हां दे हसबेंड है घर वाला, इन्हां दी 62 साल की उम्र है दोस्तों। ते अज ये परिवार जिहड़ा मैं कहना भी एडे वड्डे दुख नाल लड़ रहा कि तुसीं सुन के हैरान रह जाओगे यार। सो माता जी दे दो बेटे आ, पर कहिंदे जी 15 साल बाद बेटे होए सी, वाहिगुरु की कृपा 15 साल बाद होई। ते अज ओह प्लस टू दे विच पढ़दा, एक 11वीं दे विच पढ़दा। ते अज जिहड़े ये दो जी तुहाडे सामने स्क्रीन ते तुसीं देख रहे हो, ये अंकल जी नूं दोस्तों कैंसर की बीमारी है। सो जो बहुत ही भैड़ी बीमारी है, सो वाहिगुरु अगे अरदास करदे कि मालका इहो जी बीमारी किसे दे नेड़े ना आवे। ते चौथी स्टेज अज PGI ने जवाब देता दोस्तों, जिहड़ा 7 महीने पहला इन्हां दा PGI तो इलाज चलता सी, PGI ने जवाब देता गले का कैंसर आ, बोल इन्हां तो हुंदा नहीं, ते गले ते पैप लगी हुई आ, और जिहड़ा साह आ ओह पाइप राही आंदा आ, नक राही मूँह राही साह नहीं आंदा। सो इस करमा दी मारी माँ नूं पुछो, इस माँ दा दुख सुनो, ते इस परिवार की बनती मदद मैं तुहानूं इही कहूंगा कि 5 या 6 हज़ार रुपया 10 हज़ार रुपया जिन्ना भी तुहाडी जेब चल सकती अपनी किरत कमाइया चो दसवंध कढ के इस परिवार तक हर मंथ जरूर पहुँचता करो, ज कोई भी बनती मदद इस परिवार की करो, क्यों हुण इलाज नहीं करवा सकते दोस्तों, ये घर बैठे ने। माँ चाहती कि मेरे बच्चों की पढ़ाई ना खराब हो, बेचारे जेड़े 12 घट्टो घट 12 कर लैन ता जो कुछ उन्होंने बन जूगा। ये कहती मैनू घट्टो घट राशन ही घर पहुँचता हो जाए, ही बहुत आ मेरी रोटी चली जाए। तो अच्छ जो ये मकान है बट जिथे अजे बैठी है माँ, अद्धा कम मकान का अजे बेच रहा, कहती लोन चक के मकान बनाया से अजे लोन लाना रहा है। तो बाकी माता जी के मूँह तो तुम सुन सकते हो, माता जी तुम तुम दस सकते हो भी किन्ने टाइम तो अंकल जी बीमार? हाँ जी 6-7 महीने हो चले जी। अच्छा जी 6-7 महीने हो गए, उतो टेस्ट चली गए, टेस्ट तो बाद फिर वो बीमारी बढ़ गई, फिर कहते घर लै जाओ अपने। की होया की अंकल? कैंसर होया सी जी। केड़ी स्टेज आ? चौथी है जी। चौथी स्टेज? हाँ जी चौथी स्टेज आ। सारी गली हुई असि नहीं रिस्क ले सकते ऑपरेशन करन ते। ते हुण तुसी संगत मूरे की कहना चाहुंदे? हां जी यही अरदास है जी, मेरे बच्चे पढ़ लैण, देखो मेहनत पूरा करके अगे मैं पढ़ाए आ, भट्ठिया पर भी धक्के खाधे, बहुत ज़्यादा दिहाड़ियाँ भी कीतियां, बच्चे अपने अज ते पालदे आ गए, पर मैनूं आह बेवकता दा ना सी पता कि मैनूं घेरा पालणे बेवकता ने, मैं बहुत तंग आ, ते मेरे बच्चे रोटी दे भी भुखे मरदे आ। कोई नहीं माता, आपां कोशिश करांगे। अच्छा जी आपां इस थोड़े यही कर सकते भी अपना वीडियो पाती है। अच्छा जी जिहड़ा अज वीडियो दे विच थोड़े दुख भर संगत नूं दसता, ठीक है जी, ते कोशिश करांगे कोई ना कोई दानी सज्जन कोई NRI वीर हां जी नूं बेनती करके थोड़े तक कोई भी जिहड़ी सेवा अच्छा पहुंचूगी उह सीधी पहुंचूगी। अच्छा बहुत मेहरबानी, तुहाडा अकाउंट नंबर विच दे देना है। अच्छा जी ते तुहाडा मोबाइल नंबर विच दे देना है। हां जी बोल भी नहीं हुंदा, और अज जो हालात बन गए देख सकते हो, घर दे हालात तुहानू दिखा रहे हैं कि घर दा काम भी अजे विच पेंडिंग पिया आ, ताकियां लगियां सी ਟਾਕਿਆਂ ਦੇ ਪਰਦੇ ਲਾਉਣ ਨੂੰ ਵੀ ਨਹੀਂ ਹੈਗੇ, ਔਰ ਅੱਜ ਕਰਜ਼ਾ ਸਿਰ 'ਤੇ ਚੜ੍ਹ ਗਿਆ ਅਤੇ ਬਜ਼ੁਰਗ ਵਿਚਾਰਾ ਮੰਜੇ 'ਤੇ ਪੈ ਗਿਆ, ਦੇਖੋ ਕਿੰਨਾ ਘਰ ਦਾ ਕੰਮ ਵੀ ਜਿਹੜਾ ਅੱਧੇ ਪੈਂਡਿੰਗ ਪਿਆ ਹੈ, ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਪਰਿਵਾਰ ਦੀ ਬਣਦੀ ਮਦਦ ਹੋ ਸਕੇ। ਅਤੇ ਮੈਂ ਤੁਹਾਨੂੰ ਬੈਂਕ ਦੀ ਕਾਪੀ ਦੀ ਡਿਟੇਲ ਦੇਣ ਲੱਗਾ ਦੋਸਤੋ, ਤੁਸੀਂ ਸਿੱਧੀ ਸੇਵਾ ਕਰ ਸਕਦੇ ਹੋ
जिदे विच साडा कोई रोल नहीं, जो साडा फर्ज बनता सी असी दोस्तों निभा के जा रहे हाँ। ਤੁਹਾਨੂੰ ਡਿਟੇਲ ਦੇ ਦਿੱਤੀ ਹੈ, ਆਧਾਰ ਕਾਰਡ ਦਿਓ ਭਾਜੀ ਘਰ ਵਿੱਚ। ਤੇ ਮਾਤਾ ਜੀ ਕੋਈ ਹੋਰ ਸੇਵਾ ਸਾਡੇ ਲਈ ਕੋਈ ਦੱਸੋ ਤੁਸੀਂ ਕੀ ਚਾਹੁੰਦੇ ਹੋ? ਬਹੁਤ ਮਿਹਰਬਾਨੀ ਹੈ, ਮੇਰੇ ਰੋਟੀ ਨਿਆਣੇ ਭੁੱਖੇ ਮਾਰਨ, ਬਸ ਠੀਕ ਠਾਕ ਆ, ਬਾਕੀ ਹੋ ਜੋ ਮੇਰੇ ਕਾਰਨ ਮੈਨੂੰ ਦੀਂਦੇ ਹੀ ਆ। ਤੁਹਾਡੀ ਉਮਰ ਕਿੰਨੀ ਮਾਤਾ ਜੀ? ਹਾਂਜੀ ਇੰਨੀ ਕੁ ਬਣਦੀ ਹੈ। ਤੁਸੀਂ ਦੇਖੋ ਇਹਨਾਂ ਨੂੰ ਆਪਣੇ ਬੱਚਿਆਂ ਦੀ ਵੀ ਉਮਰ ਭੁੱਲੀ ਹੋਈ, ਇਸ ਟਾਈਮ ਆਪਣੀ ਵੀ ਭੁੱਲੀ ਹੋਈ ਆ, ਵਿਚਾਰੇ ਭੁੱਲੇ ਪਟ ਕੇ ਪਏ ਆ, ਦਿਮਾਗ ਤੇ ਬੋਝ ਪਿਆ, ਪਤਾ ਨਹੀਂ ਲੱਗਦਾ ਕਿਸੇ ਗੱਲ ਦਾ। ਆਧਾਰ ਕਾਰਡ ਰੱਖਤਾ ਉਹ ਨਹੀਂ ਮੈਨੂੰ ਲੱਭਦਾ ਕਿਤੇ ਵੀ। ਤੁਸੀਂ ਦੇਖ ਲਓ ਵੀ ਇੰਨਾ ਟੈਨਸ਼ਨ ਆਂਟੀ ਜੀ ਲੈ, ਮੈਂ ਜਦੋਂ ਘਰ ਵੜਿਆ ਤਾਂ ਆਂਟੀ ਜੀ ਦਰਵਾਜ਼ੇ ਦੇ ਵਿੱਚ ਗਿਰਨ ਨੂੰ ਫਿਰਦੇ ਸੀ, ਪਰ ਇਹਨਾਂ ਤੋਂ ਖੜਿਆ ਨਹੀਂ ਗਿਆ। ਸੋ ਇੰਨੀ ਟੈਨਸ਼ਨ ਦੇ ਵਿੱਚ ਅੱਜ ਇਨਸਾਨ ਘੁੰਮ ਰਿਹਾ, ਤਾਂ ਦੋਸਤੋ ਜ਼ਰੂਰ ਇਹਨਾਂ ਦੀ ਬਾਂਹ ਫੜਿਓ, ਕੋਈ ਰੱਬ ਦਾ ਰੂਪ ਬਣ ਕੇ ਜ਼ਰੂਰ ਬਾਂਹ ਫੜਿਓ ਆਂਟੀ ਜੀ ਦਾ ਆਧਾਰ ਕਾਰਡ। ਤੁਸੀਂ ਡਿਟੇਲ ਜਿਹੜੀ ਤੁਹਾਨੂੰ ਸਿੱਧੀ ਆਪਾਂ ਦੇ ਦਿੱਤੀ ਆ, ਤੁਸੀਂ ਵੈਰੀਫਾਈ ਵੀ ਕਰ ਸਕਦੇ ਹੋ, ਔਰ ਵੈਰੀਫਾਈ ਕਰਕੇ ਇਹਨਾਂ ਦੀ ਬਣਦੀ ਮਦਦ ਜ਼ਰੂਰ ਕਰਿਓ। ਅੰਕਲ ਜੀ ਦਾ ਆਧਾਰ ਕਾਰਡ ਆਂਟੀ ਜੀ ਕਹਿੰਦੇ ਲੱਭ ਨਹੀਂ ਰਿਹਾ। ਉਹ ਕਾਕੇ ਨੇ ਕਿਤੇ ਰੱਖਤਾ, ਲੱਭਾ ਨਹੀਂ ਮੈਨੂੰ ਕਿਤੇ ਪਾਸੇ। ਨਿਆਣੇ ਆਂਟੀ ਜੀ ਹੁਣ ਕਿੱਥੇ ਆ ਜੀ? ਉਹ ਸਕੂਲੇ ਗਏ ਹੋ ਜੀ। ਸਕੂਲੇ ਗਏ ਹੋਏ? ਹਾਂਜੀ। ਤੇ ਉਹ ਕੰਮ ਕਰ ਨਹੀਂ ਕਰਦੇ ਕੋਈ? ਨਹੀਂ ਕੋਈ ਨਹੀਂ ਹਜੇ ਕਰਨ ਜੋਗੇ ਕੀ ਆ, ਹਲਕੇ ਹਲਕੇ ਤਾਂ ਹੈਗੇ, ਹਜੇ ਕੀ ਦਿਹਾੜੀਆਂ ਕਰੂੰਗੇ ਕੀ ਕਰੂੰਗੇ ਉਹ, ਇੱਦਾਂ ਦੇ ਬੱਚੇ ਹਜੇ ਗਲੀਆਂ 'ਚ ਖੇਡਦੇ ਫਿਰਦੇ। ਦੇਖੋ ਮਾਂ ਕਹਿੰਦੀ ਇੱਦਾਂ ਦੇ ਬੱਚੇ ਤਾਂ ਹਜੇ ਗਲੀਆਂ 'ਚ ਖੇਡਦੇ ਫਿਰਦੇ ਆ, ਪਰ ਸਾਡੇ 'ਤੇ ਜੋ ਅੱਜ ਬੋਝ ਪੈ ਗਿਆ, ਜੋ ਟੈਨਸ਼ਨ ਮਾਤਾ ਲੈ ਕੇ ਬੈਠੀ ਆ ਵਿਚਾਰੀ ਅੱਜ ਦੁੱਖਾਂ ਦੀ ਮਾਰੀ ਇਹ। ਸੋ ਦੋਸਤੋ ਇਸ ਮਾਂ ਦੀ ਜ਼ਰੂਰ ਬਣਦੀ ਮਦਦ ਕਰਿਓ, ਮੈਂ ਤਾਂ ਤੁਹਾਡੇ ਮੂਹਰੇ ਇਹੀ ਹੱਥ ਜੋੜ ਕੇ ਬੇਨਤੀ ਕਰ ਸਕਦਾ। ਪਿੰਡ ਚਨਕੋਆ, ਥਾਣਾ ਬਲਾਚੌਰ, ਜ਼ਿਲ੍ਹਾ ਨਵਾਂਸ਼ਹਿਰ। ਸੋ ਮੈਂ ਆਪਣੇ ਬਲਾਚੌਰ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਇਸ ਪਰਿਵਾਰ ਤੱਕ ਪਹੁੰਚਿਓ, ਬੜੇ ਵਿਦਵਾਨ ਇੱਥੇ ਬੈਠੇ ਨੇ ਜਿਹੜੇ ਸਾਨੂੰ ਵੀ ਗੱਲਾਂ ਕਰਕੇ ਦੱਸਦੇ ਨੇ ਕਿ ਇਹ ਟਾਈਮ ਪਾਸ ਹੀ ਕਰ ਰਹੇ ਨੇ, ਆਪਣਾ ਇੰਜੋਏ ਕਰ ਰਹੇ ਨੇ, ਜੋ ਉਹ ਵੀ ਕਰ ਰਹੇ ਨੇ, ਹੈ ਨਾ। ਪਰ ਮੈਂ ਅੱਜ ਉਹਨਾਂ ਨੂੰ ਵੀ ਇਹੀ ਕਹੂੰਗਾ ਕਿ ਤੁਸੀਂ ਖੁਦ ਇਸ ਪਰਿਵਾਰ ਤੱਕ ਆਓ, ਕੋਈ ਬਲਾਚੌਰ ਤੋਂ ਬਹੁਤੀ ਦੂਰ ਨਹੀਂ ਹੈ ਪਿੰਡ ਚਨਕੋਆ, ਨੇੜੇ ਹੀ ਪਿੰਡ ਆ। ਮੇਰਾ ਵੀਰ ਮੇਰੇ ਨਾਲ ਖੜਾ, ਖੁਦ ਅੱਜ ਸਿਚੁਏਸ਼ਨ ਦੇਖ ਰਿਹਾ ਤਿਆਗੀ ਹੋਸਪਿਟਲ 'ਚ, ਵੀਰ ਮੇਰਾ ਮਨਦੀਪ ਇਹ ਮਿਹਨਤ ਕਰਦਾ, ਪਰ ਅੱਜ ਮੇਰੇ ਨਾਲ ਜਦੋਂ ਆਇਆ ਤਾਂ ਅੱਜ ਇਸ ਵੀਰ ਨੇ ਵੀ ਦੇਖਿਆ ਵੀ, ਜਦ ਆਪਾਂ ਫੋਨ 'ਤੇ ਫੇਸਬੁੱਕ 'ਤੇ ਦੇਖ ਕੇ ਤਾਂ ਗੱਲਾਂ ਕਰ ਲੈਂਦੇ, ਜਦੋਂ ਨਾਲ ਆਉਂਦੇ ਉਦੋਂ ਪਤਾ ਲੱਗਦਾ ਕਿ ਬੰਦਾ ਕਿੱਥੋਂ ਕਿਹੜੀ ਸਿਚੁਏਸ਼ਨ ਦੇ ਵਿੱਚ ਘੁੰਮ ਰਿਹਾ। ਅਤੇ ਬਾਈ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨੂੰ? ਭਾਜੀ ਦੇਖੋ ਜਿਹੜਾ ਚੌਥੀ ਸਟੇਜ ਵਿੱਚ ਹੈਗੀ ਤਾਂ ਵੈਸੇ ਸੇਵਾ ਹੀ ਹੈ ਨਾ, ਅਤੇ ਮੈਂ ਤਾਂ ਇਹੀ ਕਹੂੰਗਾ ਵੀ ਜੇ ਕੋਈ ਵੀ NR ਵੀਰ ਜਾਂ ਕੋਈ ਵੀ ਸੇਵਾ ਦਾ ਮਤਲਬ ਕੋਈ ਵੀ ਕਰਨਾ ਚਾਹੁੰਦਾ ਹੈ ਨਾ, ਅਤੇ ਇਸ ਪਰਿਵਾਰ ਦੀ ਬਾਂਹ ਫੜੇ ਤਾਂ ਕਿ ਇਹਨਾਂ ਦਾ ਵਿਚਾਰਿਆਂ ਦਾ ਘਰ ਦਾ ਗੁਜ਼ਾਰਾ ਚੱਲੇ, ਹੈ ਨਾ, ਵਧੀਆ ਢੰਗ ਨਾਲ ਥੋੜ੍ਹਾ ਜਿਹਾ। ਅਤੇ ਬਾਕੀ ਕੋਈ ਰਾਸ਼ਨ ਦੀ ਸੇਵਾ ਕਰਨੇ ਆ ਤਾਂ ਰਾਸ਼ਨ ਦੀ ਵੀ ਸੇਵਾ ਕਰੇ, ਕਿਉਂਕਿ ਬੱਚੇ ਛੋਟੇ ਆ ਅਤੇ ਹੁਣ ਘਰ ਦਾ ਖਰਚਾ ਖੁਰਚਾ ਬੜੀ ਮੁਸ਼ਕਲ ਹੈ। ਅਤੇ ਯਾਨੀ ਕਿ ਛੇਤੀ ਤੋਂ ਛੇਤੀ ਕੋਈ ਵੀਰ ਹੈ ਨਾ ਜਿਹੜਾ ਕੋਈ ਸੇਵਾ ਕਰਨਾ ਚਾਹੁੰਦਾ, ਇਹਨਾਂ ਦੇ ਘਰੇ ਅਕਾਊਂਟ ਨੰਬਰ ਆਪਾਂ ਦਿਖਾਲੇ ਦਿੱਤਾ ਭਾਅ ਜੀ ਵਿੱਚ ਨਾ। ਸੋ ਸਿੱਧੀ ਸੇਵਾ ਦੋਸਤੋ ਇਸ ਪਰਿਵਾਰ ਦੀ। ਯਾਰ ਜੇ ਅੰਕਲ ਜੀ ਤੋਂ ਅੱਜ ਬੋਲ ਹੁੰਦਾ ਤਾਂ ਮੈਂ ਅੰਕਲ ਜੀ ਤੋਂ ਵੀ ਤੁਹਾਨੂੰ ਜ਼ਰੂਰ ਕੁਛ ਆ ਦੇਖੋ ਕੋਈ ਨੀ ਮਾਤਾ, ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ, ਆਪਾਂ ਭਰਾਵਾਂ ਤੱਕ ਅਸੀਂ ਬੇਨਤੀ ਕਰਾਂਗੇ, ਆਪਣੀ ਮਾਂ ਇਹ ਸਮਝ ਲਿਓ ਰਾਜੇ। ਨਹੀਂ ਨਹੀਂ ਆਪਾਂ ਜ਼ਰੂਰ ਮਦਦ ਕਰਾਂਗੇ, ਜੋ ਵੀ ਬਣਦੀ ਮਦਦ ਆਪਾਂ ਕਰਾਂਗੇ। ਰਾਸ਼ਨ ਤੱਕ ਨਹੀਂ ਹੈਗਾ, ਘਰ ਦੀ ਮੁਰੰਮਤ ਕਰਾਉਣ ਵਾਲੀ ਸਾਰੀ ਪਈ ਆ, ਕੰਮ ਖੜ ਗਿਆ, ਤੁਸੀਂ ਦੇਖ ਲਓ ਪਿੰਡ ਚਨਕੋਏ ਦੇ ਵਿੱਚ ਆਪਾਂ ਪਹੁੰਚੇ ਹਾਂ ਜੀ। ਸੋ ਇਹੀ ਮੇਰੀ ਬੇਨਤੀ ਹੈ ਜੀ, ਇਸ ਗਰੀਬਣੀ ਦੀ ਬਾਂਹ ਫੜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।